ਕੋਈ ਸ਼ੁਰੂ ਚੱਲਦੀ ਪਈ ਹਾਂ ਬਸ ਇਹ ਜਿਵੇਂ ਜਿਵੇਂ ਤੁਹਾਨੂੰ ਕਹੀਆਂ ਫਿਰ ਉਹਨਾਂ ਨੇ ਕਰਿਆ ਮੈਂ ਬਿਲਕੁਲ ਫਿਟਨ ਚ ਕੱਟੀ ਤੇ ਮੈਂ ਨਿਸ਼ਾਨ ਤੋਂ ਪਹਿਲਾਂ ਲਾਇਆ ਹੋਇਆ ਇਹਦੇ ਨਾਲ ਮੈਂ ਨਿਸ਼ਾਨ ਲਾਤਾ ਇਹ ਨਿਸ਼ਾਨ ਲੱਗਿਆ ਪਿਆ ਵੇਖ ਲਓ ਠੀਕ ਹੋ ਗਿਆ ਇਹਨੂੰ ਨਾਲ ਕਰਤਾ ਸਾਈਡ ਤੇ ਹੁਣ ਮੈਂ ਇਹਨਾਂ ਕੱਟਣੀ ਹੋਈ ਸਾਈਡ ਸਿੱਧੀ ਕੱਟ ਲਈ ਉਹ ਨਾ ਹੋਵੇ ਸਾਈਡ ਹੀ ਵਿੰਗੀ ਹੋ ਜਾਵੇ ਸਾਈਡ ਨਹੀਂ ਵਿੰਗੀ ਬਈ ਗੱਲਾਂ ਵੀ ਬਰੀਜੀਆਂ ਇਹ ਭਰੀਜੀਆਂ ਮੈਂ ਕੱਟ ਕੁੱਟ ਦਿੰਦਾ ਹੁਣ ਆ ਗੱਲਾਂ ਕੱਟੀਆਂ ਜਾਂਦੀਆਂ ਨੇੜੇ ਕਰਨਾ ਨੇੜੇ ਹੋਰ ਤੂੰ ਨਾ ਆਵਾਂ ਭਾਵਾਂ ਮੈਂ ਨਾ ਆਵਾਂ ਮੈਂ ਖੈਰ ਮੇਰਾ ਕਿਹੜਾ ਕਿਸੇ ਨੇ ਚਾਰ ਪਾਉਣਾ ਆ ਇੱਥੇ ਆਪਾਂ ਜਿਹੜੀ ਚੀਜ਼ ਵਿਖਾਉਣੀ ਸਿਰਫ ਕੰਮ ਫੜ ਤੂੰ ਬਿਆ ਕੁੱਟ ਕੇ ਫੜੀ ਨਿਸ਼ਾਨ ਦਿਖਾਉਣਾ ਵਿੱਚ ਅੱਛਾ ਨਿਸ਼ਾਨ ਹੀ ਆਉ ਟੈਨਸ਼ਨ ਨਾ ਇਹਨੂੰ ਹੱਥ ਰੱਖ ਗੰਨ ਜੀ ਨੂੰ ਉੱਤੋਂ ਟੁੱਟਦੀ ਹੈ ਕਿਤੇ ਲਓ ਜੀ ਬਸ ਉਹ ਚਾਲ ਖੜਾ ਇੱਕ ਮਿੰਟ 2 ਮਿੰਟ ਦੀ ਹੋ ਗਈ ਸਹੀ ਕੱਟ ਲੈ ਬਸ ਇਹ ਲਾਲ ਕਿਨੇ ਉਹ ਜਿੰਨੇ ਮਿੰਟ ਦੀ ਮਰਜ਼ੀ ਹੋ ਜਾਏ ਆਪਾਂ ਮਤਲਬ ਪੂਰਾ ਹੁਣ ਕੰਮ ਤਾਂ ਵਿਖਾਉਣਾ ਨਾ ਵੀ ਅਸੀਂ ਆਹ ਕੀਤਾ ਇਹਨੇ ਹੁਣ ਥੱਲੇ ਨਾ ਰੱਖੀ ਟਾਇਰ ਨਹੀਂ ਮੈਂ ਥੱਲੇ ਨਹੀਂ ਰੱਖਦਾ ਟਾਇਰ ਪਤਾ ਨਹੀਂ ਟਾਇਰ ਆ ਲਓ ਇਹ ਲੈ ਹੁਣ ਵਿਖਾ ਇੱਥੇ ਜੰਬੋ ਜੀ ਠੀਕ ਹੈ ਹੁਣ ਇੱਕ ਵਾਰੀ ਬ੍ਰੇਕ ਲਾ ਇੱਥੇ ਬ੍ਰੇਕ